ਕੰਮ ਕਰ ਲਾ ਕੋਈ, ਚੱਲ ਚੱਕੀ ਫਿਰਦਾ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਉਂ ਸਾਰੇ ਠੀਕ ਹੋ ਜੀ? ਤੇ ਅੱਜ ਵੀ ਸਾਡੇ ਘਰੇ ਹੈਗਾ ਫੰਕਸ਼ਨ। ਹਾਂ, ਤੇ ਉਹਦਾ ਕਰਕੇ ਮੈਂ ਹੁਣੇ ਉੱਠ ਕੇ ਚਾਹ ਪੀਣ ਮੈਂ ਨਿਕਲਿਆ ਸੀ ਤੇ ਮੈਂ ਰਾਇ ਦਿੱਤੀ ਆ ਤੇ ਸੁਣ ਕਿ ਮੈਂ ਰਾਇ ਦਿੱਤੀ ਆ ਇਹਨਾਂ ਨੂੰ ਟੈਂਟਾਂ ਹੀ ਲਾਓ, ਟੈਂਟਾਂ ਹੀ ਲਾਓ। ਹਾਂ ਵੀ ਮੈਂ ਹਲੇ ਸੁੱਤਾ ਪਿਆ ਹੀ ਉੱਠ ਗਿਆ ਸਾਹਿਬ ਜੀ, ਸੁੱਤਾ ਪਿਆ ਉੱਠ ਗਿਆ। ਸਤਿ ਸ਼੍ਰੀ ਅਕਾਲ, ਸਾਈਡ ਤੇ ਲਾਓ ਮੋਟਰਸਾਈਕਲ ਦੇ ਸਾਰੇ ਵਿਚਾਲੇ ਨੰਗਲ ਨੂੰ ਰੋਮ ਖਰਾਬ ਕਰਤਾ, ਕੈਮਰਾ ਘੁਮਾ ਕੇ ਚਾਬੀ ਦੇ ਉਹਦੀ, ਕੈਮਰਾ ਘੁਮਾ ਕੇ ਸਾਰੇ ਰੋਹ ਵੀ ਖਰਾਬ ਕਰਤਾ। ਉਧਰੋਂ ਪੂਰਾ ਗੁੱਸੇ ਸੀ ਤੇ ਜਦੋਂ ਬਸ ਕੈਮਰਾ ਮੋਟਰਸਾਈਕਲ ਸਾਈਡ ਤੇ ਲਾ, ਓਏ ਮਾਥੜ ਦਾ ਹਾਸੀ ਕਿਹੜਾ ਸੀ ਤੁਸੀਂ? ਚਾਬੀ ਮੇਰੇ ਕੋਲ ਆਈ ਨਹੀਂ ਇਹਦੇ ਕੋਲ, ਨਾ ਮੈਂ ਉੱਥੋਂ ਆ। ਹਾਂਜੀ, ਕਸ਼ਮ ਦੇ ਨਾਲ ਟੈਟੂ ਬਣਾਇਆ, ਦੱਸੋ ਕਿੱਦਾਂ ਲੱਗਿਆ? ਮੈਂ ਤਾਂ ਪਹਿਲੀ ਵਾਰ ਦੇਖਾ ਇਸ ਕੋ। ਇਹ ਕਿੱਧਰ ਲੈ ਕੇ ਗਏ ਸੀ? ਇਹ ਕੌਣ ਹੈ? ਉਹ ਲੈ ਕੇ ਗਏ ਸੀ ਚਾਰਾ ਗਲਾਸ ਫੜ ਕੇ ਹੱਥ ਚ ਇਹਨਾਂ ਨੇ ਰਾਇ ਦਿੱਤੀ, ਹੁਣ ਲੈ ਜਾ ਤਲ ਜਾਗੇ ਹਵਾਈ ਕੋਲ। ਹਾਂਜੀ, ਆਹ ਹਲਵਾਈ ਵੀ ਲੱਗੇ ਪਏ ਨੇ, ਸਮਾਨ ਤਿਆਰ ਕਰੀ ਜਾਂਦੇ ਨੇ। ਬਾਈ ਕੀ ਬਣਾ ਰਹੇ ਨੇ? ਮਸਾਲਾ ਮਟਰ ਪਨੀਰ ਦੀ ਸਬਜ਼ੀ। ਠੀਕ ਹੈ, ਕੋਈ ਆ ਰਹੀ ਲੈਟ? ਕੰਮ ਤਾਂ ਪਹਿਲੇ ਨਹੀਂ ਕਰਦੇ ਜੀ, ਉੱਤੋਂ ਚਾਹ ਲਿਆ ਸੀ ਜੀ। ਕੰਮ ਤਾਂ ਪਹਿਲੇ ਨੀ ਕਰਦੇ, ਉੱਤੋਂ ਚਾਹ ਲਿਆ ਸੀ। ਤੂੰ ਵੀ ਨੀ ਕੰਮ ਕਰਦਾ, ਤੂੰ ਵੀ ਵੀਡੀਓ ਬਣਾਉਂਦੇ ਰਿਹਾ, ਤੂੰ ਕੰਮ ਇਹ ਵੀ ਨੀ ਕਰਦਾ। ਹਲਵਾਈਆਂ ਖਾਤਰ ਤੂੰ ਸ਼ੀਸ਼ੇ ਵੀ ਲਾਏ, ਲੈ ਇੱਧਰ ਵੀ ਲਾਇਆ ਪਿਆ। ਹਾਂਜੀ, ਤਾਂ ਜਲੇਬੀਆਂ ਬਣ ਰਹੀਆਂ, ਆਇਓ ਕਿਹਨੇ ਕਿਹਨੇ ਖਾਣੀਆਂ? ਹਾਂਜੀ ਬਾਈ ਜੀ, ਅਗਰ ਇਹਨੇ ਚਾਹ ਪੀਣੀ ਹੋਈ ਤਾਂ ਦੱਸ ਦਿਓ, ਘੱਲ ਦਾਂਗੇ। ਇੱਧਰ ਗਈ ਜੀ, ਆ ਫੋਨ ਚ ਮੰਗੀ ਜਾਂਦੇ, ਆ ਫੋਨ ਚ ਮੰਗੀ ਜਾਂਦੇ ਆ। ਕਮੀ ਲੱਗਦੀ ਤੁਹਾਨੂੰ?
ਨਵੇਂ ਪੱਤੇ ਦੀ ਕਮੀ ਲੱਗਦੀ ਹੈ। ਸਾਡੇ ਫੋਰਮੈਨ ਜੀ ਨੇ ਵੀ ਬੰਨ ਲਈ ਜੀ ਕੇਸਰੀ ਪੱਗ। ਬਾਈ ਪਤੰਦਰਾਂ ਨੇ ਲੋਡ ਬਾਹਲਾ ਚਲਾ ਤਾ, ਪਤਾ ਨਹੀਂ ਕੀ ਕੁਛ ਲਾਈ ਰੱਖਿਆ ਅਤੇ ਤਾਰਾਂ 'ਤੇ ਨਾ ਸਾੜ। ਅਤੇ ਹੁਣ ਆਪਣਾ ਕੜਾਹੀ 'ਤੇ ਇੱਕ ਮਿਸਤਰੀ ਵੀ ਸੀਗਾ ਕੰਮ ਕਰਾਉਣਾ ਆ, ਅਤੇ ਉਹਨੂੰ ਅਸੀਂ ਕਹਿਤਾ ਵੀ ਬਾਈ ਤੂੰ ਬਿਜਲੀ ਵਾਲਾ ਕੰਮ ਹੀ ਸਾਂਭ ਲਾ, ਅਤੇ ਤਾਰਾਂ ਤੂਰਾਂ ਉਸੇ ਤੋਂ ਸੈੱਟ ਕਰਾ ਰਹੇ ਹਾਂ। ਅਤੇ ਤਾਂ ਤੋਂ ਉੱਪਰ ਤੋਂ ਮਾਹੌਲ ਦਿਖਾਉਂਦੇ ਹਾਂ ਤੁਹਾਨੂੰ, ਘਰ ਦਾ ਝੰਡੀਆਂ ਦਾ ਮਾਹੌਲ ਦੇਖੋ ਜੀ। ਉਹ ਸਾਹਮਣੇ ਮੁੰਡੇ ਟੈਂਟ ਲਾਈ ਜਾਂਦੇ ਆ, ਉੱਧਰ ਹਲਵਾਈ ਲੱਗਿਆ ਪਿਆ, ਜਿਵੇਂ ਡਰਾਉਣ ਵਾਲੀ ਫੀਲਿੰਗ ਹੀ ਆਉਂਦੀ ਹੈ। ਲਓ ਵੀ ਮਿੱਤਰੋ, ਕਹਿੰਦੇ ਜਲੇਬੀਆਂ ਬਣ ਗਈਆਂ, ਕਿਆ ਮੁੰਡਾ ਬੈਠਾ ਜਲੇਬੀਆਂ 'ਤੇ, ਇੱਧਰ ਢਾਕਲਾ ਬਣ ਗਿਆ। ਠੀਕ ਹੈ, ਕਿੰਨਾ ਟਾਈਮ ਟਾਈਮ ਹੋ ਗਿਆ ਤੁਹਾਨੂੰ ਜਲੇਬੀਆਂ ਬਣਾਉਂਦੇ ਨੂੰ, ਹੈ ਕਿੰਨਾ ਟਾਈਮ ਹੋ ਗਿਆ? ਮੈਨੂੰ 10 ਸਾਲ ਹੋ ਗਏ। ਅਤੇ ਸਿੱਧੀਆਂ ਤਾਂ ਫੇਰ ਵੀ ਨਹੀਂ ਬਣੀਆਂ ਤੁਸੀਂ, ਬਿੰਗ ਤੜਿੰਗੀਆਂ ਸਾਰੀਆਂ ਯਾਰ ਬਣਾਉਣ ਤੇਰਾ ਤਾਂ ਫਰਜ਼ ਬਣਦਾ, 10 ਸਾਲ ਹੋ ਗਏ ਬਣਾਉਂਦੇ ਨੂੰ, ਸਿੱਧੀਆਂ ਬਣਾਉਂਦਾ ਮੈਂ ਸਾਰੀਆਂ ਜਲੇਬੀਆਂ ਬਿੰਗ ਤੜਿੰਗੀਆਂ ਕਰਦੇ ਹਾਂ, ਸਾਰੀਆਂ ਜਲੇਬੀਆਂ ਬਿੰਗ ਤੜਿੰਗੀਆਂ ਕਰਦੀਆਂ ਤੂੰ। ਤੇਰੇ ਨਾਲ ਤਾਂ ਘੱਟ ਹੀ ਹੋਣਗੇ ਬਿੰਗ ਵਾਲਾ ਚਲੇ ਪਿਆ, ਹੁਣ ਕਿਵੇਂ ਮੂੰਹ ਜਿਹਾ ਲੁਕਾਉਂਦਾ, ਪਾਸੇ ਹੀ ਹੋ ਗਿਆ ਹੈਂ ਕਰ ਗੱਲ। ਹੈਗੀ ਰਾਂਡ ਤੁਹਾਡੇ, ਉਹਨਾਂ ਦਾ ਫੜ ਲਿਆ ਓਏ, ਕੀ ਹੋ ਗਿਆ ਜਾਂ ਕਰਤੇ ਪ੍ਰੈਸ ਕੱਪੜੇ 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 ਪ੍ਰੈਸ ਮੱਚ ਗਈ, ਤੈਨੂੰ ਜਲਦ ਬਹੁਤ ਕੀਤਾ। ਵਿਆਹ ਵਾਲੇ ਮੁੰਡੇ ਦਾ ਖਿਆਲ ਹੈ ਇਹ ਜੀ, ਵਿਆਹ ਵਾਲਾ ਮੁੰਡਾ ਕਿਹਦਾ ਲੈ ਗਿਆ ਹਿਆ, ਹੁਣ ਲੋਕਦਾ ਫਿਰਦਾ। ਕੱਲੇ ਕੱਲੇ ਖਾਈ ਜਾਂਦੇ ਜਲੇਬੀਆਂ, ਉਹ ਜਾਂਦਾ ਜੀ ਵਿਆਹ ਵਾਲਾ ਮੁੰਡਾ ਜਿਹਦਾ ਵਿੱਚ ਸਜਾ ਲਿਆ ਸੀ, ਉਹ ਲਿਆ ਯਾਰ ਕੌਲੀ ਚ ਪਾ ਕੇ ਲੈ, ਇੱਧਰ ਆ ਗਿਆ ਸਰਵਾਲਾ ਵੀ ਆ ਗਿਆ, ਸਰਵਾਲਾ ਵੀ ਆ ਗਿਆ, ਸਰਵਾਲਾ ਸਰਵਾਲਾ ਰਹਿ ਗਿਆ ਤੂੰ ਗੈਵੀ ਦਾ, ਗੈਵੀ ਦਾ ਸਰਵਾਲਾ ਵੀ ਆ ਗਿਆ, ਹੋ ਜਾਂਦਾ ਹੋ ਜਾਂਦਾ ਗੈਵੀ ਦਾ ਸਰਵਾਲਾ। ਕੀ ਤਵੀ ਤਵੀ ਦਾ ਸਹੀ ਹੈ ਤੁਹਾਡੀ, ਇਹਦੇ ਰੋਟੀਆਂ ਮੱਚਣੀਆਂ ਹੈ ਠੀਕ ਹੈ, ਰੋਟੀਆਂ ਪਤਾ ਕਿਉਂ ਮੱਚਣੀਆਂ, ਤੁਸੀਂ ਸਾਰੀਆਂ ਸੱਜ ਢਾਈਕੇ ਤਾਂ ਰੋਟੀਆਂ ਲਾਊਂਗਾ ਤੇ ਰੋਟੀਆਂ ਤੁਹਾਡੇ ਤੋਂ ਮੱਚੀ ਜਾਣਗੀਆਂ। ਲਓ ਜੀ ਆਪਾਂ ਲਾਦੀ ਸੀ ਸੰਘ, ਤਾਂ ਬਾਈ ਤੋਂ ਜਲੇਬੀਆਂ ਮੰਗਾਂਗਾ ਤੇ ਠੀਕ ਹੈ ਜੀ, ਲੈ ਬਸ ਪੜ ਕੇ ਖੜ ਜਾ, ਤੇ ਕੋਈ ਚੱਕਰ ਨਹੀਂ ਖਾ ਲੈਂਦੇ ਅਸੀਂ ਆਪੇ। ਮਾਸੂ ਅੰਬ ਦਾ ਚਾਰ ਹਾਂਜੀ, ਤਾਂ ਗਰਮ ਗਰਮ ਜਲੇਬੀ ਬਈ ਆਜੋ, ਛੱਕ ਸਕਦੇ ਹੋ ਤੁਸੀਂ ਵੀ ਆਜੋ ਬਈ ਯਾਰ, ਬਣਦੀ ਬਣਦੀ ਜਲੇਬੀ ਖਾਣ ਦਾ ਸਵਾਦ ਹੀ ਵੱਖਰਾ ਹੁੰਦਾ ਹਨਾ, ਬਾਅਦ ਚ ਤਾਂ ਉਹ ਗੱਲਾਂ ਕਿੱਥੇ ਰਹਿੰਦੀਆਂ। ਬਈ ਆਜੋ ਬਰਾ, ਕਹਿੰਦਾ ਮੇਰਾ ਰੰਗ ਗੋਰਾ ਦੂਰ ਤੇ ਰੇਗ ਮਾਰੀ ਮਾਰ ਲਿਆ ਗੱਲਾਂ ਲੈ ਕੇ ਤੇਰਾ।
ਆ ਦੇਖੋ ਜੀ ਗੱਲਾਂ ਦੇ ਰੇਕ ਮਾਰੀ ਮਾਰ ਲਿਆ ਵੀ ਮੜਾ ਗੋਰਾ ਹੋ ਜਾਊਗਾ। ਹਾਂਜੀ ਬਾਬੇ ਉਹ ਤਾਂ ਆਪਾਂ ਹੁਣ ਚੱਲੇ ਜੀ ਕੇਕ ਲੈਣ ਬਠਿੰਡੇ ਤੇ ਆ ਕੇ ਨਹਾਵਾਂ ਨੁਹਾਵਾਂਗੇ ਫਿਰ ਇੱਕ ਵਾਰੀ ਕੇਕ ਲੈ ਗਏ ਬਠਿੰਡੋ ਠੀਕ ਹੈ ਟਾਈਮ ਆ ਫਿਰ ਆਪਣਾ ਅੱਜ ਸ਼ੋਅ ਵੀ ਹੈ ਇੱਕ ਚਲੋ ਆਪਣੇ ਮੈਨੂੰ। ਹਾਂਜੀ ਬਾਬੇ ਉਹ ਤਾਂ ਆਪਾਂ ਜਾਂਦੇ ਹੋਏ ਵੀਡੀਓ ਬਣਾਉਣੀ ਜਿਹੜੀ ਭੁੱਲ ਗਏ ਸੀ ਅਤੇ ਹੁਣ ਰਸਤੇ ਯਾਦ ਆਈ ਹੈ ਅਤੇ ਕੇਕ ਆਪਾਂ ਲੈ ਲਿਆ ਉੱਥੇ ਬੇਕਰੀ ਤੋਂ ਨੈਸ਼ਨਲ ਬੇਕਰੀ ਤੋਂ ਅਤੇ ਕੇਕ ਲੈ ਕੇ ਹੁਣ ਆਪਾਂ ਆਪਣੇ ਪਿੰਡ ਵਾਲੇ ਰਾਹ 'ਤੇ ਘਰ ਨੂੰ ਜਾਈ ਜਾਂਦੇ ਹਾਂ ਸਹਿਜੇ ਸਹਿਜੇ। ਹਾਂਜੀ ਬਾਬੇ ਉਹ ਤਾਂ ਘਰ ਪਹੁੰਚ ਚੁੱਕੇ ਆਹ ਕੀ ਲੱਗਿਆ ਹੋਇਆ ਤਾਂ ਘਰ ਪਹੁੰਚ ਚੁੱਕਿਆ ਕੇਕ ਲਿਆਂਦਾ ਜੀ ਆਪਾਂ ਮੁੰਡਿਆਂ ਨੇ ਲਾਤਾ ਦੇਖ ਕੇ ਧਿਆਨ ਨਾਲ ਧਿਆਨ ਹੈਂ ਗਏ ਆਹ ਕੇਕ ਲਿਆਂਦਾ ਦੇਖ ਲਓ ਨੰਨੂ ਗਿਆ ਵੀ ਠੀਕ ਹੈ ਤਾਂ। ਹਾਂਜੀ ਬਾਬਾ ਜੀ ਦੀ ਸਵਾਰੀ ਜਿਹੜੀ ਆਪਣੇ ਘਰ ਪਹੁੰਚ ਚੁੱਕੀ ਹੈ ਜੀ ਅਤੇ ਗਏ ਸੀਗੇ ਲੈਣ ਬਾਪੂ ਜੀ ਹੋਣੀ ਅਤੇ ਏਕਮ ਵੀ ਗਿਆ ਸੀ ਨਾਲ ਜੀ ਅਤੇ ਬਾਬਾ ਜੀ ਦੀ ਪਾਲਕੀ ਸਾਹਿਬ ਵਾਲੀ ਗੱਡੀ 'ਚੋਂ ਏਕਮ ਨਿਕਲਿਆ ਜੀ ਬਾਹਰ ਅਤੇ ਬਾਬਾ ਜੀ ਦਾ ਜਿਹੜਾ ਟੱਲ ਸਾਹਿਬ ਹੁੰਦਾ ਉਹਨੂੰ ਲੈ ਕੇ ਅਤੇ ਹੁਣ ਏਕਮ ਜਿਹੜਾ ਲੈ ਕੇ ਜਾਊਗਾ ਜੀ ਅਤੇ ਬਾਬਾ ਜੀ ਸਵਾਰੀ ਹੈ ਜਿਹੜੇ ਘਰ ਲੈ ਕੇ ਜਾਣਗੇ ਸਾਧ ਸੰਗਤ ਅਤੇ ਲਊਗੀ ਮਿੱਤਰ ਉਹ ਬਾਬਾ ਜੀ ਨੇ ਦੇਗ ਵਾਲਾ ਜਿਹੜਾ ਟਿਫਨ ਹੁੰਦਾ ਪ੍ਰਸ਼ਾਦ ਵਾਲਾ ਕੜਾਹ ਪ੍ਰਸ਼ਾਦ ਵਾਲਾ ਟਿਫਨ ਉਹ ਵੀ ਫੜਾਤਾ। ਇਹ ਏਕਮ ਨੂੰ ਕਾਹਲੀ ਹੋਈ ਪਈ ਹੈ ਅਤੇ ਏਕਮ ਡੀਕੀ ਜਾਂਦਾ ਠੀਕ ਹੈ ਜੀ ਅਤੇ ਬਸ ਹੁਣ ਦੋ ਮਿੰਟਾਂ 'ਚ ਇੱਕ ਦੋ ਮਿੰਟਾਂ 'ਚ ਬਾਬਾ ਜੀ ਦੀ ਸਵਾਰੀ ਹੈ ਜਿਹੜੀ ਉਹਨੂੰ ਘਰ ਬਿਰਾਜਮਾਨ ਕਰਾਂਗੇ ਜੀ ਬਾਬਾ ਜੀ ਦੀ ਸਵਾਰੀ ਨੂੰ ਅਤੇ ਬਸ ਹੁਣ ਬਾਬਾ ਜੀ ਦੀ ਸਵਾਰੀ ਨੂੰ ਲੈ ਕੇ ਚੱਲਦੇ ਹਾਂ ਘਰ। ਬਾਈ ਸਲਾਮ ਤਿਆਰ ਹੈ ਠੀਕ ਹੈ ਬਾਈ। ਹਾਂਜੀ ਬਾਈ ਜੀ ਠੀਕ ਹੋ ਅਤੇ ਆਪਣਾ ਤਿਆਰ ਹੈ ਕੰਮ ਸਰ ਠੀਕ ਹੈ। ਇੱਥੇ ਵੀ ਇੱਧਰ ਲਾ ਲਾ ਇੱਥੇ ਰੱਖੋ ਤਾਰਾ ਨਹੀਂ ਨਹੀਂ ਨਹੀਂ
ਹਾਂ ਭਾਬੀ ਪ੍ਰਸਾਦ ਤਿਆਰ ਹੈ, ਪ੍ਰਸਾਦ ਤਿਆਰ ਹੈ ਭਾਬੀ, ਚਾਹ ਪਾਣੀ ਪੀ ਲਿਆ ਹੈ ਭਾਬੀ, ਕਿਵੇਂ ਪੀਨੇ ਹੋ? ਠੀਕ ਹੈ ਤਾਂ ਹਾਂਜੀ ਬਾਬਿਓ, ਆਪਾਂ ਵੀ ਰੈਡੀ ਹੋ ਗਏ ਆ, ਵਾਲ ਆਪਾਂ ਡਰਾਈ ਰੱਖਣੇ ਕਿਉਂਕਿ ਰੁਮਾਲ ਬੰਨਣਾ ਬਾਬਾ ਪੜ੍ਹੀ ਜਾਂਦਾ, ਅਤੇ ਇੱਦਾਂ ਆਪਣਾ ਡਰੈਸ ਆਪਾਂ ਜੀ ਠੀਕ ਹੈ ਜੀ, ਅਤੇ ਹੁਣ ਆਪਾਂ ਮੱਥਾ ਟੇਕਣ ਚੱਲਦੇ, ਰੁਮਾਲ ਬੰਨ ਕੇ ਸਿਰ ਢੱਕ ਕੇ ਠੀਕ ਹੈ ਜੀ। ਕਰਨ ਨਾ ਸੁਣਾ ਕਾਹੂ ਕੀ ਨਿੰਦਾ, ਸਭ ਤੋਂ ਜਾਣੇ ਹੁਕਮ ਬੰਦਾ, ਗੁਰਪ੍ਰਸਾਦ ਵਿਖੇ ਪ੍ਰਹਿਰ, ਮਨ ਕੀ ਵਾਤ ਸੁਣਾ ਮਨ ਤੇ ਤਰੈ, ਇੰਦਰੀ ਜਿਤ ਪਾਂਚ ਦੋਖ ਤੇ ਰਹਿਤ, ਨਾਨਕ ਕੋਟ ਮੱਧੇ ਕੋ ਐਸਾ ਪਰਸ, ਵੈਸਨੋ ਸੋ ਜਿਸ ਉੱਪਰ ਸੋ ਪ੍ਰਸੰਨ, ਬਿਸਨ ਕੀ ਮਾਇਆ ਤੇ ਹੋਈ ਪਿੰਨ, ਕਰਮ ਕਰ ਤੋਂ ਹੀ ਨੈ ਕਰਮ, ਤਿਸ ਬਿਸਨ ਕਾ ਨਿਰਮਲ ਕਰਮ, ਕਾਉ ਬਲ ਕੀ ਚਾਹੀ ਬਾਂਚੈ, ਕੇਵਲ ਭਗਤ ਕੀਰਤਨ ਅੰਗਰਾਚੈ, ਮਨ ਤਨ ਅੰਦਰ ਸਿਮਰਨ ਗੋਪਾਲ, ਸਭ ਉੱਪਰ ਹੋਤ ਕਿਰਪਾਲ, ਆਪ ਦੇ ਡੈਣਾ ਨਾਮ ਲਿਆ। ਲਓ ਮਿੱਤਰੋ, ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਸਾਡੇ ਘਰ ਫੰਕਸ਼ਨ ਜਿਹੜਾ ਕੀ ਸੀਗਾ, ਠੀਕ ਹੈ ਜੀ। ਤਾਂ ਮੇਰਾ ਭਤੀਜਾ ਜਿਹੜਾ, ਮੇਰੇ ਭਤੀਜੇ ਦੇ ਪੱਗ ਬੰਨਣ ਦਾ ਹੁੰਦਾ ਜਿਹੜਾ ਫੰਕਸ਼ਨ, ਰਸਮ ਹੁੰਦੀ ਆ, ਪੱਗ ਬੰਨ ਦਿੰਦਾ ਨਾਨਕੇ, ਹੈ ਨਾ, ਅਤੇ ਉਹ ਫੰਕਸ਼ਨ ਸੀਗਾ ਜੀ, ਪੱਗ ਬੰਨਣ ਦਾ, ਛੱਟੀ ਕਹਿੰਦੇ ਆਪਣੇ, ਛੱਟੀ ਵੀ ਕਹਿੰਦੇ ਆ, ਬਾਕੀ ਤੁਹਾਡੇ ਜਿੱਤ ਕਿਹੜੇ ਕਿਹੜੇ ਏਰੀਏ 'ਚ ਕੀ ਕਹਿੰਦੇ ਉਹ ਵੀ ਦੱਸ ਦਿਓ। ਤਾਂ ਮੁੰਡੇ 'ਤੇ ਪੱਗ ਬਣਾਈ ਸੀ ਅਤੇ ਛੱਟੀ ਸੀ, ਅਤੇ ਲਓ ਵੀ ਇਹਨਾਂ ਨੂੰ ਤਾਂ ਪੈ ਗਈਆਂ ਭੈਣ ਭਰਾਵਾਂ ਨੂੰ ਦੋਨਾਂ ਨੂੰ ਚਾਂਦੀ ਦੀਆਂ ਚੈਨਾਂ ਨਾਨਕਿਆਂ ਵੱਲੋਂ। ਤਾਂ ਹੁਣ ਵੀ ਬੰਨ ਰਹੇ ਆ ਗੈਵੀ ਦੇ ਪੱਗ। ਤਾਂ ਆਪਣੇ ਮਾਸੜ ਜੀ ਮਲੂਕਾ ਸਾਹਿਬ ਪੱਗ ਬੰਨ ਰਹੇ ਆ, ਗੈਵੀ ਦੇ ਨਾਨਾ ਜੀ ਠੀਕ ਹੈ, ਹਰਪਾਲ ਸਿੰਘ ਪਾਲੀ ਪਿੰਡ ਮਲੂਕਾ, ਅਤੇ ਪੱਗ ਦੇਖਦੇ ਹਾਂ ਆਪਾਂ ਪੋਚਾਂ ਵਾਲੀ ਕਿਹੜੀ ਬੰਨਦੇ ਆ। ਜਿਹੜੇ ਹਿਸਾਬ ਨਾਲ ਲੜ ਧਰਿਆ, ਮੈਨੂੰ ਤਾਂ ਲੱਗਦਾ ਵੀ ਬਸ ਡੰਗਾ ਜਿਹਾ ਲਾਉਣਗੇ। ਇਹ ਲਓ ਵੀ ਚੋਬਰ ਨੇ ਲਾੜਾ ਜਿਹੜਾ ਹੋਰ ਉਦੋਂ ਵੀ ਬਿੰਗਾ ਜਿਹਾ ਕਰਤਾ, ਅਤੇ ਬਸ ਤੁਸੀਂ ਇਹਤੋਂ ਅੰਦਾਜ਼ਾ ਲਾ ਹੀ ਸਕਦੇ ਹੋ ਵੀ ਪੱਗ ਜਿਹੜੀ ਬਹੁਤ ਹੀ ਪੇਚਾਂ ਵਾਲੀ ਬੰਨ ਰਹੇ ਨੇ ਸ਼ੌਂਕ ਨਾਲ ਮਾਸੜ ਸਾਹਿਬ। ਲਓ ਜੀ, ਗਲਤ ਗੱਲ ਆ, ਮਾਸੜਾ ਆਪ ਤਾਂ ਤੂੰ ਇੰਨੀ ਜਚਾ ਕੇ ਬੰਨੀ ਹੈ, ਅਤੇ ਜਵਾਕ ਦੇ ਡੰਗਾ ਜਿਹਾ ਲਾਹਤਾ ਗੱਲਾ ਹੈ। ਅਤੇ ਬਾਕੀ ਚਲੋ ਕੋਈ ਨਹੀਂ, ਕਹਿੰਦੇ ਹੁੰਦੇ ਕਿਸੇ ਦੇ ਨਹੀਂ ਬੰਨਣੀ ਹੁੰਦੀ, ਕਈ ਵਾਰੀ ਕਿਸੇ ਆਪਦੇ ਬੰਨਣੀ ਆਉਂਦੀ ਹੁੰਦੀ ਹੈ, ਕਿਸੇ ਦੇ ਨਹੀਂ ਬੰਨਣੀ ਆਉਂਦੀ ਹੁੰਦੀ। ਤਾਂ ਲਓ ਜੀ, ਮਾਸੜ ਨੇ ਜੱਬ ਤਾਂ ਬਜੀ ਕਰਤੀ ਆ ਪੱਗ ਦੀ, ਜੱਬ ਤਾਂ ਬਜੀ ਕਰਤੀ ਆ ਪੱਗ ਦੀ, ਅਤੇ ਗੈਵੀ ਵੀ ਹੱਸੀ ਜਾਂਦਾ, ਗੈਵੀ ਦੀ ਵੀ ਹੱਸੀ ਨਿਕਲਦੀ ਹੈ ਵੀ ਆਹ ਮੇਰੇ ਕਿਹੋ ਜਿਹੀ ਪੱਗ ਬੰਨਤੀ। ਅਤੇ ਚਲੋ ਕੋਈ ਨਹੀਂ, ਪੱਗ ਤਾਂ ਪੱਗ ਹੀ ਹੁੰਦੀ ਹੈ ਜੀ, ਭਾਵੇਂ ਜਿਹੋ ਜਿਹੀ ਮਰਜ਼ੀ ਬੰਨੀ ਜਾਵੇ, ਪਰ ਵੈਸੇ ਸ਼ੌਂਕ ਨਾਲ ਬੰਨੀ ਜਾਵੇ ਤਾਂ ਬੜੀ ਵਧੀਆ ਗੱਲ ਹੁੰਦੀ ਹੈ, ਪਰ ਪੱਗ ਜਿਹੜੀ ਹੁੰਦੀ ਹੈ ਇਹ ਭਾਵੇਂ ਜਿਹੋ ਜਿਹੀ ਮਰਜ਼ੀ ਬੰਨੀ ਹੋਵੇ, ਭਾਵੇਂ ਅਗਲੇ ਨੇ ਸ਼ੌਂਕ ਨਾਲ ਪੇਚਾਂ ਵਾਲੀ ਬੰਨੀ ਹੋਵੇ ਅਤੇ ਭਾਵੇਂ ਸਿੰਪਲ ਬੰਨੀ ਹੋਵੇ, ਪੱਗ ਦੀ ਟੌਰ ਤਾਂ ਪੱਗ ਨਾਲ ਹੀ ਹੁੰਦੀ ਹੈ ਠੀਕ ਹੈ ਜੀ। ਤਾਂ ਦੇਖੋ ਜੀ, ਗੈਵੀ ਜਿਹੜਾ ਨਿਖਰ ਕੇ ਸਾਹਮਣੇ ਆਇਆ ਪੱਗ ਬੰਨਣ ਤੋਂ ਬਾਅਦ, ਤੁਸੀਂ ਦੇਖ ਸਕਦੇ ਹੋ ਗੈਵੀ ਹੱਸ ਰਿਹਾ ਅਤੇ ਨੰਨੇ ਵੀ ਗੈਵੀ ਕਹਿੰਦੀ ਚੱਕ ਉਹ ਕੰਨ ਮੁੜ ਗਿਆ, ਮਸੜਾ ਦਾ ਕੰਨ ਮੁੜ ਗਿਆ ਉੱਥੋਂ ਪੱਗ ਤੋਂ ਉਹ ਵਿੱਚ। ਤਾਂ ਲਓ ਜੀ, ਪੱਗ ਬੰਨਣ ਤੋਂ ਬਾਅਦ ਸਾਡੇ ਗੈਵੀ ਦੀ ਝੋਲੀ 'ਚ ਡਿੱਗਿਆ ਅਤੇ ਗੈਵੀ ਖੁਸ਼ ਨੰਨੇ ਵੀ ਅੱਖ ਲੱਗੇ ਜਿਹੜਾ
ਕੀ ਗੱਲ ਇਹਨੂੰ ਨਹੀਂ ਪਤਾ ਨਹੀਂ ਕਰਦਾ ਤੁਸੀਂ ਮਿੱਟੀ ਕੱਟ ਲਓ ਤੇ ਕੇਵੀ ਵੀ ਜਿਹੜਾ ਸੌਦਾ ਆਪਣਾ ਕੇਕ ਤਾਂ ਕੱਟ ਲਓ ਕੀ ਕਰਦਾ ਦੋਨੇ ਭੈਣ ਬਣਾ ਦੋ ਮੈਂ ਦੋਨਾਂ ਦਾ ਲੈ ਤੇ ਲੈ ਖਾਲੀ ਸਾਹਿਬ ਕੇਕ ਪਕਾਉਣ ਲੱਗੇ ਤੇ ਤੁਸੀਂ ਦੇਖ ਸਕਦੇ ਹੋ ਹੈਪੀ ਪੱਗ ਡੇ ਇੱਧਰ ਵੀ ਦੇਖੋ ਉੱਧਰ ਵੀ ਚਾਕੂ ਹੈਪੀ ਪੱਗ ਡੇ ਟੂ ਯੂ ਨਾ ਚਮਚਾ ਲੈ ਲੈ ਤੇ ਕੌਲੀ ਲੈ ਲਓ ਇੱਧਰ ਜਾ ਕੇ ਪੁੱਤ ਓਏ ਚਲੋ ਪੱਗ ਕੀ ਨਹੀਂ ਬੰਨੀ ਆ ਇਹ ਬਾਗਾ ਦਲਜੀਤ ਦਸਾਏ ਨੇ ਬੰਨੀ ਹੈ ਲੋਕ ਮਿੱਤਰੋ ਮਾਸੜ ਦੀ ਬੰਨੀ ਪੱਗ ਦੀਆਂ ਤਾਰੀਫਾਂ ਹੋਣ ਲੱਗ ਗਈਆਂ ਬੁੜੀਆਂ 'ਚ ਵੀ ਗੱਲਾਂ ਛਿੜ ਗਈਆਂ ਵੀ ਇਹੋ ਜਿਹੀ ਪੱਗ ਕਿਹਨੇ ਬੰਨੀ ਹੈ ਅਤੇ ਹੁਣ ਤਾਂ ਗੱਲਾਂ ਹੋਣ ਲੱਗ ਗਈਆਂ ਅਤੇ ਮਾਸੜ ਦੀ ਪੱਗ ਬਾਰੇ ਮੈਨੂੰ ਲੱਗਦਾ ਲੱਗਦਾ ਕਰਨਗੇ ਵਿਆਹ ਸ਼ਾਦੀਆਂ ਦੀ ਵੀ ਪੱਗ ਬੰਨ ਕੇ ਜਾਓ ਜੀ ਸਾਡੇ ਵੀ ਮੁੰਡੇ ਦੀ ਬਾਕੀ ਬਾਈ ਜੇ ਤੁਸੀਂ ਵੀ ਕਿਸੇ ਨੇ ਬਣਵਾਉਣੀ ਹੋਈ ਤਾਂ ਦੱਸ ਦਿਓ ਠੀਕ ਹੈ ਕੌਲੀ ਦਾ ਨਹੀਂ ਹਾਂ ਤੂੰ ਰਹੀ ਮੈਂ ਕੁਝ ਆ ਗਿਆ ਇੱਕ ਮਿੰਟ ਇੱਕ ਮਿੰਟ ਹੋ ਜਾ ਸੋਹਣੀ ਲੱਗਦੀ ਨੰਨੇ ਸੋਹਣੀ ਲੱਗਦੀ ਸੱਦ ਕੇ ਲਿਆ ਹੋਰ ਆਇਆ ਕਰ ਕੇ ਆਸੀ ਇਹਨੇ ਲੱਗਦਾ
ਜਲਦੀ ਆ ਗਿਆ ਜਾਣਾ ਕੰਮ ਚਲੋ ਵੀ ਉੱਪਰ ਦੇਖ ਇੱਧਰ ਆਹ ਕੀ ਆ ਟੈਂਟ ਚ ਬਹਿ ਕੇ ਨੀ ਖਾ ਸਕਦੇ ਤੁਸੀਂ ਸਾਡੀ ਗੱਲਬਾਤ ਕੁਛ ਹਾਂ ਆ